यमना पैग होर मामा पैग रहन दे एफिडेविट बना ले असी फाह लैन चले आ साले किनिया जनानियां थोड़े तिना दियां तिन साले थोड़े वाले पासे तिना ना पूरा पिंड व्यौंदे हुंदे आ साले असी तिन जाने तिना दियां तिने होणियां ओ शर्म करो शर्म साले थोड़े तो एक एक नहीं सांभी जांदी इधर देखो कल्ला ही किनिया सांभी बैठा साले जिद्दां दियां साडियां ना ओदां दी एक सांभ के दिखा बाबा रामदेव दे अलोम विलोम वांगू तेरे सारे उत्ते थल्ले होके गल करी बकवास मारदा पै के लंडी दी दारू सारा हवा करी जांदा यार हवा नहीं करदा थोनू जिंदगी दी सच्चाई दसदा मर्द ओही जिहड़ा जनानी नूं कुसकण ना देवे साले तुहाडे माड़े हालात देख के इक शेर याद आया अज सानूं वी बड़े शेर आउंदे हुंदे सी गुरुआ व्याह तों पहलां फोड़न दे तेरा वी रसोई च वड़ वड़ के सैड सोंग ना लिखा करेगा तां गल करी आ जट अज वी राज करदा ते व्याह तों बाद वी राज करू ओ जिवें तूं उड्या फिरदा ना साले तेरा तां हुण जनानी इलाज करू ओ मैं तां राज करूं तुसीं वी इत्थे हो मैं वी इत्थे हां बैठा रह इत्थे यार सानूं तां जनानी अड़ीकदी ना चल चलिए ओए तुसीं तैनूं मेरे फेसबुक ते दोस्त हो ना हैगे आ क्यों बस फिर फेसबुक तक घेरे ऑर्डर पोको खबरदार जे चार बंदे मैनूं बुलाउण दी कोशिश कीती साली दारू नाल जामना खाण वाली कौम वीर जी पिस्ते असी भी बड़े खांदे सी दारू नाल आ तो ब्याह तो बाद साली टेंशनां ने शुगर करती जामना ते आ गए सन ऐसा घटिया बंदा इहनूं साले नूं की पता ब्याह बारे दी जिंदगी की हुंदी आ सच कहा चार्ली चैपलन ने कि 365 च लित्तर नार दे सारा साल बंदे नूं मार दे ओ चार्ली चैपलन दी मैं 50 फिल्मां देखियां ने इक च मेरी बोलिया बस ऐं करदा रिहा ओ साले ओ अंग्रेजी फिल्मां च काम करदा सी ओ जे बोलदा भी थोनू कड़ा समझ आउणी सी समझ तां साडी जनानियां ने मारी पई है साला तूफान लैंदा पिया जिंदगी च अजे तां कुड़ियां ही मरदियां ने ते जिस दिन इह इक अद्धी ते मर गया ना नेरियां वीर जी इधर भी आ जाणियां तैयारी रखो पुत्र जी कोई पता नहीं सुनामी राज किथे मोर्चा ला के खड़ी होणी है किन्नी सोहनी कुड़िया ओए अन्नी लगती है बेचारी मैनू पर चल की आ प्यार भी तां नहीं हुंदा सिंगल हां जी हुण उम्मीद है वी छेती डबल हो जांगे ऑल द बेस्ट अब इंपोर्ट एक्सपोर्ट दा वधिया बिजनेस सेट है जी अपना ओरे कदे इत्थे होई दा जी कदे पंजाब ते जिहड़ी ब्याह के होगी ना जी ऐश करूगी वेरी गुड अब चार किनार दी कोठी है जी चंडीगढ़ च पिछे जमीन ज्यादा वी जंगी है हुण दसो जी तुहानू कित्थे छड्डी है तुसी मैनूं इत्थे ही छड्ड दे नाले सुन मैनूं पता सी वापस आओगे ते कहोगे प्लीज मैनूं घरे छड्ड दो मैं एक्चुअली ये कहना चाहती सी कि प्लीज तुसी मैनू अपना डेट ऑफ बर्थ ते अपनी फोटोग्राफ्स भी दे दो अगली बार जब मैं थानू मिला ते हो सकता है शायद किसी चंगे रिश्ते नाल मिलना मर्जी जे तुसी ये सोचदे हो कि मैनू पता सी तुसी थाईलैंड टूरिज्म दे उत्ते रिसर्च कर रहे हो ते मैं हर टूरिस्ट स्पॉट दे उत्ते तुहाडे पिछे पिछे घूम रहा कि तुहाडे नाल गाटी पर ते तुसी गलत सोच रहे हो आपां बाय चांस मिले हां जी वैसे तुसी काफी कुछ आप भी नहीं सोच लैंदे बंदा सोच सोच के पैर रखे ना जिंदगी दे विच कदे ठोकर नहीं खांदा ऐवें कदे जल्दी है जी ਜਿਹੜੇ ਮੁੰਡੇ ਕੁੜੀਆਂ ਦੇ ਪਿੱਛੇ ਪਏ ਰਹਿੰਦੇ ਨੇ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਤੁਹਾਡੀ ਸੋਚ ਮੇਰੀ ਮੰਮੀ ਨਾਲ ਬਹੁਤ ਮਿਲਦੀ ਹੈ ਜੀ ਵੈਸੇ ਮੈਂ ਤੁਹਾਨੂੰ ਦੱਸਾਂ ਥਾਈਲੈਂਡ ਦੇ ਵਿੱਚ ਮੇਰੇ ਤੋਂ ਵਧੀਆ ਗਾਈਡ ਤੁਹਾਨੂੰ ਕੋਈ ਨਹੀਂ ਮਿਲਣਾ ਜੀ ਤੁਹਾਡੀ ਰਿਸਰਚ ਪੂਰੀ ਹੋ ਜਾਏਗੀ ਤੇ ਬੰਦੇ ਦੀ ਸਰਚ ਕਿਉਂ ਜੀ ਕਾਫੀ ਚੰਗਾ ਤਰੀਕਾ ਹੈ ਕੁੜੀਆਂ ਤੇ ਲਾਈਨ ਮਾਰਨ ਨਾ ਨਾ ਜੀ ਜਮਾਂ ਹੀ ਚੰਗਾ ਨਹੀਂ ਗਿਆ ਜੀ ਅੱਜ ਤੱਕ ਤਾਂ ਇਸ ਤਰੀਕੇ ਨਾਲ ਕੋਈ ਕੁੜੀ ਨਹੀਂ ਫਸੀ ਹੈਗੀ ਜੀ ਮੈਂ ਲੱਕੀ ਹਾਂ ਅੱਛਾ ਤੁਸੀਂ ਇਸ ਚੀਜ਼ ਨੂੰ ਵੀ ਲੱਕੀ ਕਹਿੰਦੇ ਹੋ ਨਹੀਂ ਨਹੀਂ ਮੇਰਾ ਨਾਂ ਲੱਕੀ ਹੈ ਜੀ ਓ ਸੀਰਤ अच्छा वैसे ਤੁਹਾਨੂੰ ਵੇਖ ਕੇ ਲੱਗਦਾ ਨਹੀਂ ਹੈ ਕਿ ਤੁਹਾਡੀ ਕੋਈ ਗਰਲਫ੍ਰੈਂਡ ਨਹੀਂ ਹੋਣੀ ਨਹੀਂ ਨਹੀਂ ਜੀ ਫਰੈਂਡਾਂ ਬਹੁਤ ਨੇ ਪਰ ਕੋਈ ਇਦਾਂ ਦੀ ਨਹੀਂ ਹੈਗੀ ਜਿਹਨੂੰ ਦੇਖ ਕੇ ਦਿਲ ਕਹੇ ਇੱਕ ਹੀ ਕਾਫੀ ਹੋਰਾਂ ਤੋਂ ਮਾਫੀ ਬੜਾ ਹੀ ਅਨਰੋਮੈਂਟਿਕ ਜਿਹਾ ਰੋਮਾਂਸ ਕਰਦੇ ਹੋਵੋਗੇ ਤੁਸੀਂ ਕਾਫੀ ਪੀ ਲਓਗੇ ਜੀ ਮੇਰੇ ਨਾਲ ਸੌਰੀ ਗੁੱਡ ਮੈਨੂੰ ਕੁੜੀਆਂ ਬਿਲਕੁਲ ਪਸੰਦ ਨਹੀਂ ਜਿਹੜੀਆਂ ਪਹਿਲੀ ਵਾਰੀ ਮੁੰਡੇ ਨੂੰ ਕਾਫੀ ਪੀਣ ਲਈ ਹਾਂ ਕਰ ਦਿੰਦੀਆਂ ਨੇ ਆਈ ਡੋਨਟ ਲਾਈਕ ਦੈਟ ਪਰ ਮੈਨੂੰ ਉਹ ਵੀ ਨਹੀਂ ਪਸੰਦ ਜਿਹੜੀਆਂ ਦੂਜੀ ਵਾਰੀ ਵੀ ਨਹੀਂ ਮੰਨਦੀਆਂ ਆਲੋ ਜੀ ਕਾਫੀ ਥੈਂਕ ਯੂ ਅੱਛਾ ਤਾਂ ਇਹ ਦੱਸੋ ਵਿਆਹ ਬਾਰੇ ਕੀ ਸੋਚਿਆ ਕਿਹਦੇ ਵਿਆਹ ਬਾਰੇ ਤੁਹਾਡੇ ਮਤਲਬ ਦੂਜੇ ਦੇ ਵਿਆਹ ਤਾਂ ਬੰਦਾ ਸ਼ਗਨ ਸ਼ੁਗਨ ਪਾ ਕੇ ਮੁੜੇ ਆਉਂਦਾ ਸੋਚਣ ਸੱਚਣ ਦਾ ਟਾਈਮ ਹੀ ਨਹੀਂ ਲੱਗਦਾ ਜੀ ਮੇਰਾ ਵਿਆਹ ਤਾਂ ਉੱਥੇ ਹੀ ਹੋਊ ਜਿੱਥੇ ਮੇਰੇ ਭਰਾ ਜਾਣਗੇ ਤੁਹਾਡੇ ਭਰਾਵਾਂ ਨੇ ਵੀ ਉੱਥੇ ਵਿਆਹ ਕਰਾਇਆ ਵਾ ਜਿੱਥੇ ਤੁਸੀਂ ਚਾਹਿਆ ਜੀ ਨਹੀਂ ਇਹ ਕੁੜੀਆਂ ਵਿਆਹ ਤੋਂ ਬਾਅਦ ਕਿਉਂ ਇੰਨੇ ਹੱਕ ਜਤਾਉਂਦੀਆਂ ਨੇ ਪਹਿਲਾਂ ਕਿਉਂ ਨਹੀਂ ਬਈ
एक्चुअली मैं सीरियसली अपने व्याह बारे हले सोचा नहीं है। ਤੁਸੀਂ ਲਿਓ ਮੈਨੂੰ ਆਪਣਾ ਹੱਥ ਦਿਖਾਓ, ਮੈਂ ਹੱਥ ਦੇਖ ਕੇ ਦੱਸਦਾ ਤੁਹਾਡਾ ਵਿਆਹ ਕਦੋਂ ਹੋ। ਤੁਸੀਂ ਹੱਥ ਦੇਖ ਲੈਂਦੇ ਹੋ? ਦੇਖਣ ਨੂੰ ਤਾਂ ਬਹੁਤ ਕੁਝ ਦੇਖ ਲੈਣਾ ਜੀ। ਆ ਮਤਲਬ ਜਨਮ ਪੱਤਰੀ, ਕੁੰਡਲੀ, ਜੰਤਰੀ ਲਿਆ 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 ਲਿਓ। ਓਕੇ ਆ ਤੁਹਾਡਾ ਘਰਵਾਲਾ ਲੱਕੀ ਹੋਊ ਜੀ। ਕੀ ਮਤਲਬ? ਜਿਹਦੇ ਨਾਲ ਤੁਹਾਡਾ ਵਿਆਹ ਹੋਊਗਾ ਜੀ ਉਹ ਬਹੁਤ ਲੱਕੀ ਹੋਊਗਾ ਜੀ। ਤੁਹਾਨੂੰ ਪਤਾ ਇਹ ਲਾਈਨ ਕਿੱਥੇ ਜਾ ਰਹੀ ਹੈ ਜੀ? ਕਿੱਥੇ? ਚਾਰ ਕਨਾਲ ਦੀ ਕੋਠੀ ਵਾਲ। ਇਹਦੇ ਤਾਂ ਜੀ ਸਾਫ ਸਾਫ ਲਿਖਿਆ ਵੀ ਤੁਹਾਡੇ ਘਰ ਵਾਲੇ ਦਾ ਇੰਪੋਰਟ ਐਕਸਪੋਰਟ ਦਾ ਬਹੁਤ ਵਧੀਆ ਬਿਜ਼ਨਸ ਸੈੱਟ ਹੈ। ਸੱਚੀ ਦੱਸੋ ਨਾ ਕਦੋਂ ਹੋਏਗਾ ਮੇਰਾ ਵਿਆਹ? ਮੇਰੇ ਭਾਣੇ ਅੱਜ ਕਰਾ ਲਓ ਜੀ। ਮਜ਼ਾਕ ਨਹੀਂ ਕਰੋ। ਮਜ਼ਾਕ ਨਹੀਂ ਕਰ ਰਿਹਾ, ਸੱਚ ਕਹਿ ਰਿਹਾ ਵਾਂ। ਮੈਂ ਸੱਚੀ ਤੈਨੂੰ ਪਸੰਦ ਕਰਨ ਲੱਗ ਪਿਆ। ਮੇਰੀ ਜ਼ਿੰਦਗੀ 'ਚ ਕੁੜੀਆਂ ਤਾਂ ਬਹੁਤ ਆਈਆਂ, ਪਰ ਤੂੰ ਪਹਿਲੀ ਹੈ ਜਿਹੜੀ ਸਪੈਸ਼ਲ ਹੈ। ਅਤੇ ਹੁਣ ਮੈਂ ਉਹ ਸਪੈਸ਼ਲ ਕੁੜੀ ਨੂੰ ਪੁੱਛਣਾ ਚਾਹੁੰਦਾ ਕਿ ਮੈਂ ਵੀ ਉਹਨੂੰ ਮੈਨੂੰ ਤਾਜ ਮਹਿਲ ਬਹੁਤ ਪਸੰਦ ਹੈ। ਮੁਮਤਾਜ਼ ਕਿੰਨੀ ਲੱਕੀ ਸੀ ਨਾ ਜਿਹਦੇ ਲਈ ਇਹ ਬਣਿਆ। ਆ ਜਿੰਨਾ ਪਿਆਰ ਤੈਨੂੰ ਮੈਂ ਕਰਦਾ ਨਾ, ਕਹਿ ਕੇ ਤਾਂ ਦੇਖ ਜੇ ਚੰਡੀਗੜ੍ਹ 'ਚ ਨਾ 10 ਮਰਲੇ ਦਾ ਤਾਜ ਮਹਿਲ ਬਣਾ ਕੇ ਰੱਖਤਾ। ਰਹਿਣ ਦੇ, ਪ੍ਰਾਪਰਟੀ ਦੇ ਰੇਟ ਬਹੁਤ ਹਾਈ ਨੇ। ਇਹ ਸਾਡੇ ਪਿਆਰ ਦੀ ਨਿਸ਼ਾਨੀ ਹੈ। ਇਹਨੂੰ ਕਦੇ ਆਪਣੇ ਤੋਂ ਦੂਰ ਨਾ ਕਰੀ। ਉਹ ਮੈਂ ਹਮੇਸ਼ਾ ਆਪਣੇ ਕੋਲ ਹੀ ਰੱਖੂੰਗਾ। ਇਹ ਤਾਂ ਹੈ ਹੀ ਬਾਲਾ ਛੋਟਾ ਨਹੀਂ, ਮੈਂ ਤਾਂ ਇਹਦੇ ਵਿੱਚ ਰਹਿਣ ਲੱਗ ਜਾਂਦਾ। ਤੂੰ ਵੀ ਨਾ। ਅੱਛਾ ਸਰ, ਇੰਡੀਆ ਆਉਂਦੇ ਵੀਰ ਜੀ ਨਾਲ ਗੱਲ ਕਰ ਲਿਆ। ਉਹ ਵੀਰ ਜੀ ਨੂੰ ਤਾਂ ਮੈਂ ਮਨਾ ਲੂੰਗਾ, ਤੂੰ ਬਸ ਇੰਗੇਜਮੈਂਟ ਦੀ ਤਿਆਰੀ ਰੱਖ। ਤੁਹਾਡੇ ਵੀਰ ਨੂੰ ਇਹਨਾਂ ਨੇ ਅੰਦਰ ਵਾੜਿਆ ਹੀ ਨੀ ਬਈ। ਓਏ ਅਸੀਂ ਪਰਮਾਨੈਂਟ ਜੋ ਆਈ ਆ, ਸਾਡੇ ਸਹੁਰੇ ਅਜੇ ਤੱਕ ਸਾਨੂੰ 10 ਮਿੰਟ ਦੂਜੀ ਵਾਂਗੂ ਬਾਹਰ ਗੇਟ ਤੇ ਖੜਾ ਕਰੀ ਰੱਖਦੇ ਆ, ਤੂੰ ਤਾਂ ਅਜੇ ਫੇਰ ਅੜਾਉਂਦੇ ਆ। ਓਏ ਤੂੰ ਇਹਨੂੰ ਆਪਣੀ ਇੱਜ਼ਤ ਹੀ ਸਮਝ। ਸਾਲਿਓ ਇਹਨੂੰ ਇੱਜ਼ਤ ਕਹਿੰਦੇ ਹੋ ਤੁਸੀਂ? ਉਹ ਵਿਆਹੇ ਬੜੇ ਬੰਦੇ ਤਾਂ ਜੇ ਗਲਤੀ ਨਾਲ ਇੱਜ਼ਤ ਹੋ ਜਾਣਾ ਤਾਂ ਹੈਰਾਨ ਹੋ ਜਾਂਦਾ। ਬੇਇੱਜ਼ਤੀ ਬੂਜੀ ਤਾਂ ਰੂਟੀਨ ਦਾ ਮੈਟਰ ਹੈ ਯਾਰ। ਇਹ ਯਾਰ ਲੱਕੀ ਬਾਈ, ਇਹ ਸਾਰੇ ਤੇਰੇ ਤਫੜੇ ਨਾ ਮੇਰੇ ਪਾਏ ਹੋਏ ਰੱਫੜਦੇ ਆ। ਇਹ ਠੀਕ ਵੀ ਹੁਣ ਮੈਂ ਆਪ ਹੀ ਕਰੂੰ, ਮੈਂ ਤੇ ਸਿੱਧਾ ਹੀ ਜਾ ਕੇ ਨਾ ਮਾਫ਼ੀ ਮੰਗ ਲੈਣਾ। ਮੈਂ ਕਹਿੰਦਾ ਬਲਬੀਰੋ ਭਾਵੇ ਮਾਫ਼ ਕਰੀ, ਤੂੰ ਠੀਕ ਨੀ ਨਿਕਲੀ। ਅਸੀਂ ਆਪਣੇ ਲੱਕੀ ਭਰਾ ਦਾ ਵਿਆਹ ਹੁਣ ਕਿਤੇ ਹੋਰ ਹੀ ਕਰ ਲੈਣਾ। ਪਰ ਸਾਲੇ ਇਸ ਗੱਲ ਦੀ ਕੀ ਗਰੰਟੀ ਵੀ ਗਾਹਾਂ ਵਾਲੀ ਠੀਕ ਨਹੀਂ? ਮਾੜੀ ਮੋਟੀ ਰਿਪੇਅਰ ਉਹਨਾਂ ਦੀ ਆਪ ਹੀ ਕਰਨੀ ਪੈਂਦੀ ਆ। ਪੁਆਇੰਟ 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 ਕਿਉਂ ਹੈ ਨਾ? ਪੁਆਇੰਟ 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 ਉਹ ਸਾਲੇ ਚਾਰਜਿੰਗ ਪੁਆਇੰਟ ਕਰ ਰਿਹਾ। ਮੇਰੇ ਫੋਨ ਦੀ ਬੈਟਰੀ ਡੈਡ ਹੋ ਗਈ, 12 ਵਜੇ ਤੋਂ ਬਾਅਦ ਮੇਰਾ ਬਰਥਡੇ ਸਟਾਰਟ ਹੋ ਜਾਣਾ। ਕੀ ਪਤਾ ਸਾਲਿਓ ਮੈਨੂੰ ਸਿਰ ਤੋਂ ਫੋਨ ਕਰ ਲਵੇ। ਕੀ ਪਤਾ ਇਹਨੂੰ ਮਾਫ਼ ਕਰਨ ਲਈ ਭਰਜਾਈ ਲੱਭਦੀ ਲੱਭਦੀ ਇੱਥੇ ਆ ਜੇ ਤੇ ਆ ਕੇ ਗੱਲ ਲੈ। ਫਿਰ ਵੀਰੇ ਅੱਜ ਤੋਂ ਤੈਨੂੰ ਹੈਪੀ ਬਰਥਡੇ। ਲਓ ਜੀ ਦੇਖੋ, ਇਹੀ ਭਰਜਾਈ ਨੂੰ ਖੱਜਲ ਨਹੀਂ ਕਰਨਾ। ਆਪਾਂ ਸਾਰੇ ਹੀ ਬਣੇ ਆ ਗੱਡੀ 'ਚ, ਰਾਤ ਦੇ 12 ਵਜੇ ਸਿੱਧੇ ਭਰਜਾਈ ਦੇ ਦਰਾਂ 'ਚ ਜਾ ਵਜੀ। ਉਹੀ ਆਂਢ ਗੁਆਂਢ 'ਚ ਗੱਲਾਂ ਬਣਨਗੀਆਂ। ਭਾਜੀ ਪੁਲਿਸ ਦੀ ਕੀ ਲੋੜ ਹੈ? ਤੁਸੀਂ ਭਾਜੀ ਹੋਰਾਂ ਨੂੰ ਧੱਕੇ ਧੁੱਕੇ ਮਾਰ ਕੇ ਬਾਹਰ ਕੱਢ ਦਿਓ। ਸੀ ਸ਼ਾਂਤੀ ਸੀ, ਨਿਕਲ ਮੇਰੇ ਘਰ ਤੋਂ ਗੰਦਾ ਆਸ਼ਿਕ ਸਾਲਾ, ਲੋਕਾਂ ਦੇ ਘਰਾਂ 'ਚ ਵੜਦਾ। ਇਹਨੂੰ ਕਿਹਾ ਸੀ ਸ਼ਾਂਤੀ ਨਾਲ ਸੌ, ਇਹ ਇਸ ਸ਼ਾਂਤੀ ਨਾਲ ਆ ਕੇ ਸੌ ਗਿਆ। ਕੀ ਬਣਾ, ਅਗਲਿਆਂ ਨੇ ਭੁਲੇਖਾ ਕੱਢਤਾ। ਸੱਚ ਗਿਆ ਨੈਲਸਨ ਮੰਡੇਲਾ ਨੇ 362 ਚਲੇਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰ ਦੇ। ਯਾਰ ਨੈਲਸਨ ਮੰਡੇਲਾ ਗੁਰਮੁਖੀ ਕਿਹੜੇ ਵੇਲੇ ਸਿੱਖ ਗਿਆ? ਉਹ ਫਿਰੇ ਮੂੰਹ ਤੁਹਾਡੇ, ਇਹਦਾ ਕੋਈ ਮਰਿਆ ਚੂਹਾ ਨਹੀਂ ਘਰੋਂ ਬਾਹਰ ਸੁੱਟਦਾ, ਜਿੱਦਾਂ ਤੁਸੀਂ ਜਿੰਦਾ ਜੁਆਈ ਸੁੱਟਿਆ। ਕੀ ਗੱਲ, ਤੁਹਾਡੇ ਸਾਰਿਆਂ ਦਾ ਰੰਗ ਕਿਉਂ ਉੱਡੇ ਹੋਏ ਨੇ? ਧੁੱਪ ਕਰਕੇ ਉੱਡ ਗਿਆ ਜੀ, ਬਰਸਾਤਾਂ ਆ ਗਈਆਂ ਨਾ, ਸੁੱਤੇ ਨਹੀਂ ਹੈਗੇ ਜੀ। ਸਲਾਬ ਜੀ ਖਾਸੀ ਚੜੀ ਪਈ ਆ ਜੀ, ਤੁਹਾਡੀ ਕੱਢਦਾ ਸਲਾਬ। ਓਏ ਗੱਡੀ ਚੈੱਕ ਕਰੋ ਨਾ ਜੀ, ਖੋਲੋ ਗੱਡੀ ਵਿੱਚੋਂ। ਇਹ ਤਾਂ ਕੁਝ ਵੀ ਨਹੀਂ ਜੀ, ਜਿਹੜਾ ਕੋ ਸੀਗਾ ਟਿੱਕੀ ਜੀ ਸਿੱਟਦਾ ਜੀ। ਕੀ ਸਿੱਟਦਾ? ਸ਼ੈਫੀ ਸ਼ੈਫੀ ਸਪਰੇਵੀ ਸਟੈਪਨੀ ਸਟੈਪਨੀ। ਯੈਸ ਯੈਸ, ਚਲੋ ਛੱਡੋ ਗੱਲਾਂ, ਇਹ ਦੱਸੋ ਕਰਦੇ ਕੀ ਹੋ ਤੁਸੀਂ? ਮੇਰੀ ਆਪਣੀ ਐਡਜੈਂਸੀ ਹੈ ਜੀ। ਇੱਧਰ ਆ, ਤੂੰ ਕਿੱਥੇ ਭੱਜਿਆ ਫਿਰਨ ਡਿਆ? ਇੱਕ ਸਾਡਾ ਵੀ ਕੰਮ ਹੈ ਛੋਟਾ ਜਿਹਾ, ਉਹ ਇਹ ਆ ਕਿ ਮੇਰੀ ਇੱਕ ਸਾਲੀ ਆ, ਉਹਨੂੰ ਐਕਟਿੰਗ ਦਾ ਬੜਾ ਸ਼ੌਕ ਹੈ, ਕਦੀ ਉਹਨੂੰ ਵੀ ਐਡ 'ਚ ਲੈ ਲਿਓ। ਵਿਜ਼ਿਟਿੰਗ ਕਾਰਡ ਰੱਖੋ ਜੀ ਮੇਰਾ, ਤੁਸੀਂ ਆ ਲਓ ਫੋਟੋ, ਜਦੋਂ ਮਰਜ਼ੀ ਕੰਟੈਕਟ ਕਰ ਲਓ। ਲੈ ਮੈਂ ਫਿਰ ਕਰਦਾ ਫੋਨ ਤੈਨੂੰ। ਮੈਂ ਜਾਣ ਦਿਓ ਇਹਨਾਂ ਨੂੰ, ਲੱਭ ਦਿਓ ਗੱਡੀ। ਅੱਜ ਤਾਂ ਮੇਰੇ ਵਿਜ਼ਿਟਿੰਗ ਕਾਰਡ ਨੇ ਬਚਾ ਲਏ। ਸਾਲੇ ਭੈੜੇ ਭੈੜੇ ਆਈਡੀਆ ਵੀ ਤੇਰੀ ਸੀ। ਨਵਾਂ ਆਫਿਸ ਬਣਾਇਆ, ਇਹਦੇ 'ਚ ਮੇਰੇ ਸਾਰੇ ਨਵੇਂ ਨੰਬਰ ਹੈਗੇ ਆ। ਹੁਣ ਕੀ ਹੋ ਗਿਆ? ਇਹੋ ਜਿਹਾ ਕਾਰਡ ਮੈਂ ਸ਼ੈਫੀ ਨੂੰ ਵੀ ਦਿੱਤਾ ਸੀ। ਸਿਰਤ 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 ਸਿਰਤ, ਕਿੰਨੀ ਵਾਰ ਮਾਫ਼ ਕਰੂੰਗੀ ਹੁਣ ਤੈਨੂੰ? ਪਰ ਮੈਂ ਹੁਣ ਕੀ ਕੀਤਾ? ਇਹਨੇ ਤੂੰ ਕੁਛ ਨਹੀਂ ਕਰਨਾ, ਸਮਝਦਾ? ਕੀ ਕਹਿ ਰਹੀ ਹੈ, ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆ ਰਿਹਾ। ਪਰ ਮੈਨੂੰ ਸਭ ਕੁਝ ਸਮਝ ਆ ਰਿਹਾ। ਇਹ ਦੱਸ ਦੇ ਇਸ ਕੁੜੀ ਨੂੰ ਕੀ ਕਹਿ ਕੇ ਫਸਾਇਆ? ਕਿਹੜੀ ਕੁੜੀ? ਹੋ ਕਿਹੜੀ ਕੁੜੀ? ਉਹੀ ਕੁੜੀ ਜਿਹਦੇ ਨਾਲ ਤੂੰ ਸੋਫਤ ਸੋਫਤ ਉਹ ਇਹ ਕੁੜੀ ਨਹੀਂ ਹੈ ਤਾਂ ਗਈ
ਗਿਆ ਮਤਲਬ ਸਿਰੇ ਤੇ ਬੰਦਾ ਸੀ ਅੱਛਾ ਇਹ ਬੰਦਾ ਸੀ ਇਹ ਵੀ ਦੱਸ ਦੇ ਇਹ ਲੇਡੀ ਸੈਂਡਲਸ ਵੀ ਬੰਦੇ ਦੀ ਹੈ ਇਹ ਜੀਨਸ ਇਹ ਲੇਡੀ ਜੀਨਸ ਵੀ ਬੰਦੇ ਦੀ ਹੈ ਤੇ ਲੇਡੀ ਸਟਾਫ ਵੀ ਬੰਦੇ ਦਾ ਹੈ ਸਮਝਣ ਦੀ ਕੋਸ਼ਿਸ਼ ਸਿਰੇ ਤੂੰ ਗਲਤ ਸਮਝ ਰਹੀ ਹੈ ਹੁਣ ਵੀ ਮੈਂ ਗਲਤ ਸਮਝ ਰਹੀ ਹਾਂ ਲੱਕੀ ਮੈਂ ਤਾਂ ਤੈਨੂੰ ਮਾਫ ਕਰਨ ਆਈ ਸੀ ਤੂੰ ਮੈਨੂੰ ਮਾਫ ਕਰ ਦੇ ਹੁਣ ਮੈਂ ਮੁੜ ਕੇ